परमात्मा सावन कृपाल दे चरणा विच नमस्कार है, जिन्हां ने साडे ते बड़ी भारी अपनी दया करी, मेहर करी। सब भैन भरावां ने सोचना है कि असीं इत्थे क्यों इकट्ठे होए हैं, खास वास्ते इकट्ठे हुए हैं, क्यों बैठे हैं। साडे दिल अंदर किसी भी कौम वास्ते, समाज वास्ते बुरा ख्याल नहीं होना चाहिदा। पवित्र हिरदे दे नाल सानू उस परमात्मा की भगती करनी है। पवित्र हिरदा असीं उदों ही बना सकते हैं जदों दिन रात उसकी भगती विच लग जाइए। किसी वास्ते बुरा ख्याल या बुरी भावना असीं अपने अंदर पैदा ना करिए, क्योंकि सारा ही संसार पंजां तत्तां दे जरिए उस परमात्मा ने पैदा किया है। हवा है, अग है, पानी है, आकाश है। और सब्जियां दे अंदर एक तत् है, इंसान दे अंदर पंज तत् है। अगर पंजां तत्तां वाला कोई पिपला नूं, तुलसियां नूं या बैंगणा नूं, गोभी दी भगती करे, तो इन्हां दे जामे विच जाके जन्म ले लेगा। इंसान दे जामे दे उतो तरक्की नहीं करेगा, बल्कि नीचे आ जाएगा। दो तत् सप्पां च हन, छपकालियां च हन। अगर पंजां तत्तां दा पुतला होके सप्पां वगैरा दी, छपकालियां दी भगती करेगा, जरूरी है कि इन्हां दे जामे विच जाके जन्म ले लेगा, क्योंकि यहां आसा तहां वासा। इसी तरह जानवरां दे अंदर तीन तत् है, इंसान च पंज है। अगर पंजां तत्तां वाला तिन्नां तत्तां वालियां दी, जानवरां दी, गरड़ां दी, घुगियां दी, होर उड़न वाले जानवरां दी किसी दी भी भगती करेगा, तो उन्हां दे जामे विच ये जाके जन्म ले लेगा। चौपाए जानवरां दे अंदर चार तत् है। अगर इंसान पंजां तत्तां दा होके गायां, मझां दी, घोड़ियां दी भगती करेगा, तो जिथे आसा उथे वासा, नीत नूं मुराद मिलदी है, तो इन्हां दे जामे विच तरक्की कर लेगा। हुण सवाल पैदा हुंदा है कि पंज तत् साडे सब दे अंदर मौजूद हन, खास करके अजकल दे जवाने अंदर, जदों कि साडे सब दे हक हकूक इको जे हन, तो इंसान इंसान की भगती नहीं करता गा। जानवर गईयां, गाईयां, मझां सानू समझा नहीं सकदियां, उन्हां दी बोली साडे समझ विच नहीं आउंदी गी। तो देवी देवते उह सूक्ष्म मंडलां दे विच हन, असी देखे नहीं। सो जिन्ना चिर इंसान साडे सामने आके किसी इंसान का तन धार के सानू नहीं समझाता, उन्ना चिकर साडी समझ विच नहीं आउंदी। हुण इंसान इंसान नूं पूजदा नहीं, इट्टां पत्थरां दे नाल जानवरां नाल प्यार करता है। तो इत्थे आके जद परमात्मा मिलदा नहीं गा, असीं सारे लोग नास्तक हो जाने हैं कि अगर बाहर किते परमात्मा हुंदा तो सानू जरूर मिलदा। सो नास्तक हो के बैठ जाने हैं। संत महात्मा प्यार ना दसदे है
नहीं, इंसान इंसान दे विच बड़ा फर्क हुंदा है। एक इंसान इंसान बनने की कोशिश ही नहीं करता गा, एक इंसान तो उपर भगवान दे नाल जाके भगती करके मिल जाता है, वो साड़ी पूजा दे काबल है। जिस तरह एक मकान है उहदे विच बहुत सारे रेडियो पे है, बैटरियां पईआं हन, ਉਹ ਕਿਸੇ ਵੀ ਬੈਟਰੀ ਨਾਲ ਜਾਂ ਬਿਜਲੀ ਦੇ ਨਾਲ ਉਹਨਾਂ ਰੇਡੀਓ ਸੈੱਟਾਂ ਦਾ ਕਨੈਕਸ਼ਨ ਨਹੀਂ, ਤਾਂ ਕਿਸੇ ਵੀ ਮੁਲਕ ਦੇ ਉਹ ਸੈੱਟ ਜਿਹੜੇ ਹਨ ਖਬਰ ਨਹੀਂ ਸੁਣ ਸਕਦੇ ਗੇ। ਜਦ ਕੋਈ ਮਕੈਨਿਕ ਉਹਨਾਂ ਦਾ ਜੋੜਨ ਵਾਲਾ ਕੰਟੈਕਟ ਕਰਨ ਵਾਲਾ ਆ ਜਾਂਦਾ ਹੈ, ਉਹ ਬੈਟਰੀ ਨੂੰ ਉਹ ਤਾਰ ਦੇ ਨਾਲ ਜੋੜ ਦਿੰਦਾ ਹੈ, ਜਿਸ ਵੀ ਮੁਲਕ ਦੀਆਂ ਚਾਹੇ ਅਸੀਂ ਖਬਰਾਂ ਸੁਣ ਲੈਂਦੇ ਹਾਂ। ਸੋ ਇਹ ਤਾਂ ਇੱਕ ਬਾਹਰ ਮਿਸਾਲ ਹੈ, ਸਚਿਆਈ ਕੀ ਹੈ ਕਿ ਉਹ ਪਰਮਾਤਮਾ ਨੇ ਸਾਡੇ ਅੰਦਰ ਤਾਰ ਵੀ ਰੱਖੀ ਹੈ, ਬੈਟਰੀ ਵੀ ਰੱਖੀ ਹੈ, ਲੇਕਿਨ ਅਸੀਂ ਉਸ ਬੈਟਰੀ ਔਰ ਤਾਰ ਨੂੰ ਜੋੜ ਨਹੀਂ ਸਕਦੇ ਗੇ। ਉਹ ਤਾਰ ਕਿਹੜੀ ਹੈ? ਸ਼ਬਦ ਦੀ ਡੋਰ ਹੈ, ਨਾਮ ਦੀ ਡੋਰ ਹੈ। ਬੈਟਰੀ ਸਾਡੀ ਆਤਮਾ ਹੈ, ਲੇਕਿਨ ਅਸੀਂ ਇਸ ਬੈਟਰੀ ਦੇ ਨਾਲ, ਇਸ ਬੈਟਰੀ ਨੂੰ ਉਸ ਸ਼ਬਦ ਦੀ ਤਾਰ ਦੇ ਨਾਲ ਜੋੜ ਨਹੀਂ ਸਕਦੇ ਗੇ। ਇਸ ਵਾਸਤੇ ਸਾਨੂੰ ਐਸੇ ਮਹਾਤਮਾ ਦੇ ਪਾਸ ਜਾਣਾ ਚਾਹੀਦਾ ਹੈ ਕਿ ਜਿਸ ਦੀ ਬੈਟਰੀ ਉਹ ਤਾਰ ਦੇ ਨਾਲ ਜੁੜੀ ਹੋਵੇ, ਕਿ ਜਿਸ ਦੀ ਆਤਮਾ ਉਹ ਸ਼ਬਦ ਦੇ ਨਾਲ ਜੁੜੀ ਹੋਵੇ, ਸ਼ਬਦ ਰੂਪ ਹੋ ਗਿਆ ਹੋਵੇ, ਉਹ ਸਾਡੇ ਪੂਜਾ ਦੇ ਕਾਬਲ ਹੈ। ਔਰ ਮਹਾਰਾਜ ਜੀ ਕਹਿੰਦੇ ਹੁੰਦੇ ਕਿ ਜੁੜਿਆ ਜੋੜ ਸਕਦਾ ਹੈ, ਪੜਿਆ ਪੜਾ ਸਕਦਾ ਹੈ, ਅਗਰ ਕੋਈ ਪਹਿਲਵਾਨੀ ਜਾਣਦਾ ਹੈ ਉਹੀ ਪਹਿਲਵਾਨੀ ਸਿਖਾ ਸਕਦਾ ਹੈ। ਇਸੇ ਤਰ੍ਹਾਂ ਜਿਸ ਮਹਾਤਮਾ ਨੇ ਆਪਣੀ ਜ਼ਿੰਦਗੀ ਭਰ ਸ਼ਬਦ ਨਾਮ ਦੀ ਕਮਾਈ ਕਰਕੇ ਆਪਣੇ ਗੁਰੂ ਦੀ ਦਇਆ ਨਾਲ ਆਪਣੀ ਬੈਟਰੀ ਉਹ ਤਾਰ ਨਾਲ ਜੋੜ ਕੇ ਉਸ ਪਰਮਾਤਮਾ ਦਾ ਰੂਪ ਹੋ ਗਿਆ ਹੈ, ਉਹੀ ਸਾਡੀ ਪੂਜਾ ਦੇ ਕਾਬਲ ਹੈ। ਉਹਦਾ ਔਰ ਪਰਮਾਤਮਾ ਦਾ ਕੀ ਰਿਸ਼ਤਾ ਹੋ ਜਾਂਦਾ ਹੈ? ਜਿਸ ਤਰ੍ਹਾਂ ਇੱਕ ਸਮੁੰਦਰ ਦਾ ਲਹਿਰ ਦੇ ਨਾਲ ਰਿਸ਼ਤਾ ਹੁੰਦਾ ਹੈ, ਜਿਉਂ ਜਲ ਤਰੰਗ ਉੱਠੇ ਬਹੁ ਪਾਤੀ, ਮਿਲ ਸਲਲੇ ਸਲਲ ਸਮਾਇਨ ਦਾ। ਆਕਣ ਲੱਗੇ ਜਿਸ ਤਰ੍ਹਾਂ ਹਵਾ ਪੈਂਦੀ ਹੈ, ਸਮੁੰਦਰ ਚ ਬੁਲਬੁਲੇ ਬਣਦੇ ਹੈ, ਲਹਿਰਾਂ ਉੱਠਦੀਆਂ ਹਨ, ਲੇਕਿਨ ਉਹ ਲਹਿਰ ਨੂੰ ਆਪਾਂ ਸਮੁੰਦਰ ਨੂੰ ਅਲੱਗ ਨਹੀਂ ਕਰ ਸਕਦੇ ਗੇ। ਉਹ ਵੀ ਇੱਕ ਸਮੁੰਦਰ ਦਾ ਹਿੱਸਾ ਹੀ ਹੈ, ਥੋੜਾ ਬਹੁਤਾ ਚਿਰ ਲਹਿਰ ਉੱਠਦੀ ਹੈ ਔਰ ਫਿਰ ਜਾ ਕੇ ਸਮੁੰਦਰ ਦੀ ਤਹਿ ਚ ਹੀ ਬੈਠ ਜਾਂਦੀ ਹੈ। ਇਸੇ ਤਰ੍ਹਾਂ ਸੰਤ ਮਹਾਤਮਾ ਮਾਲਕ ਦੇ ਪਿਆਰੇ ਇਸ ਸੰਸਾਰ ਦੇ ਵਿੱਚ ਨਾ ਤਾਂ ਕੋਈ ਕੌਮ ਬਣਾਉਣ ਵਾਸਤੇ ਆਉਂਦੇ ਆ, ਨਾ ਕੋਈ ਮਜ਼ਹਬ ਬਣਾਉਣ ਵਾਸਤੇ ਆਉਂਦੇ ਆ, ਨਾ ਕਿਸੇ ਦਾ ਬਣਿਆ ਉਹ ਤੋੜਨ ਵਾਸਤੇ ਆਉਂਦੇ ਹੈ। ਉਹ ਤਾਂ ਸਾਡੀ ਬੈਟਰੀ ਨੂੰ ਉਹ ਤਾਰ ਦੇ ਨਾਲ, ਕਿ ਸਾਡੀ ਆਤਮਾ ਨੂੰ ਉਹ ਸ਼ਬਦ ਦੇ ਨਾਲ, ਉਹ ਡੋਰ ਦੇ ਨਾਲ ਜੋੜਨ ਵਾਸਤੇ ਆਉਂਦੇ ਹੈ। ਇਸ ਜੋੜਨ ਦਾ ਉਹ ਸਾਥੋਂ ਕੋਈ ਵਿਜਾਣਾ ਨਹੀਂ ਮੰਗਦੇ ਗੇ, ਆਸਾਨ ਨਹੀਂ ਕਰਦੇ ਗੇ। ਸਚਿਆਈ ਤਾਂ ਇਹ ਹੈ ਕਿ ਅਗਰ ਕੋਈ ਸੱਚੇ ਤੋਂ ਸੱਚੇ ਸਾਡੀ ਨੌਕਰੀ ਕੋਈ ਬਗੈਰ ਕਿਸੇ ਮੁਆਵਜ਼ੇ ਤੋਂ ਕਰਦੇ ਹੈ, ਤਾਂ ਐਸੇ ਮਾਲਕ ਦੇ ਪਿਆਰੇ ਸਾਧੂ ਸੰਤ ਮਹਾਤਮਾ ਹੀ ਕਰਦੇ ਹੈ। ਸੋ ਸਾਨੂੰ ਵੀ ਚਾਹੀਦਾ ਹੈ ਐਸੇ ਮਹਾਤਮਾ ਦੀ ਸ਼ਰਨ ਦੇ ਵਿੱਚ ਜਾ ਕੇ ਅਸੀਂ ਵੀ ਉਸ ਪਰਮਾਤਮਾ ਦੀ ਭਗਤੀ ਕਰੀਏ ਔਰ ਪਰਮਾਤਮਾ ਦੇ ਮਿਲਣ ਦੇ ਹੱਕਦਾਰ ਹੋਈਏ, ਕਿਉਂਕਿ ਪਰਮਾਤਮਾ ਦਾ ਦਰਬਾਰ ਹਰ ਇੱਕ ਸਮਾਜ ਵਾਸਤੇ, ਹਰ ਆਤਮਾ ਵਾਸਤੇ ਖੁੱਲਾ ਹੁੰਦਾ ਹੈ। ਤਾਂ ਪਰਮਾਤਮਾ ਜਦੋਂ ਵੀ ਸਾਨੂੰ ਆਪਦੇ ਨਾਲ ਮਿਲਾਉਣਾ ਚਾਹੁੰਦਾ ਹੈ, ਉਹ ਐਸੇ ਆਤਮਾ ਨੂੰ ਸੰਸਾਰ ਵਿੱਚ ਭੇਜਦਾ ਹੈ ਕਿ ਜਿਨ ਤੋਂ ਭੇਜੇ ਤਿਨੇ ਬੁਲਾਏ। ਉਹ ਕੀ ਸੰਦੇਸ਼ ਲੈ ਕੇ ਆਉਂਦੇ ਹੈ ਕਿ ਪਿਆਰਿਓ,
ਜਿਸ ਪਰਮਾਤਮਾ ਨੇ ਤੁਹਾਨੂੰ ਸੰਸਾਰ ਦੇ ਵਿੱਚ ਭੇਜਿਆ ਹੈ ਉਹ ਹੀ ਹੁਣ ਸਾਡੀ ਮਾਰਫਤ ਤੁਹਾਨੂੰ ਬੁਲਾਉਣ ਵਾਸਤੇ ਆ ਗਿਆ ਹੈ। ਜਿਨ ਤੁਮ ਭੇਜੇ, ਗੁਰੂ ਅਰਜਨ ਦੇਵ ਜੀ ਕਹਿੰਦੇ ਤਿੰਨੇ ਬੁਲਾਏ ਸੁਖ ਸਹਿਜ ਸੇਤੀ ਘਰ ਆਓ। ਤੋ ਆਪ ਕਹਿਣ ਲੱਗੇ ਆਓ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਧਾ ਦੂਰ ਹੋਏ ਲਿਵ ਲਾਏ, ਹਰ ਨਾਮਾ ਕੇ ਹੋਵੇ ਜੋੜੀ, ਗੁਰਮੁਖ ਬੈਠੇ ਸਫਾ ਵਿਛਾਏ। ਉਹ ਸਾਨੂੰ ਦੱਸਦੇ ਆ ਕਿ ਤੁਸੀਂ ਛੋਟੇ ਛੋਟੇ ਸਮਾਜ, ਛੋਟੀਆਂ ਛੋਟੀਆਂ ਪਾਰਟੀਆਂ ਬਣਾ ਕੇ ਕਿਉਂ ਇੱਕ ਦੂਸਰੇ ਨੂੰ ਨਫ਼ਰਤ ਕਰਦੇ ਆ, ਕਿਉਂ ਤੁਸੀਂ ਲੜਦੇ ਔਰ ਝਗੜਦੇ ਹੋ। ਉਹ ਪਰਮਾਤਮਾ ਤਾਂ ਇੱਕ ਹੈ, ਉਹਦੇ ਮਿਲਣ ਦਾ ਜੋ ਸਾਧਨ ਔਰ ਤਰੀਕਾ ਹੈ ਉਹ ਵੀ ਇੱਕ ਹੈ, ਔਰ ਉਹ ਪਰਮਾਤਮਾ ਸਭ ਦੇ ਅੰਦਰ ਹੈ। ਤੋ ਤੁਹਾਡੇ ਅੱਗੇ ਸਵਾਮੀ ਜੀ ਮਹਾਰਾਜ ਦਾ ਛੋਟਾ ਜਿਹਾ ਸ਼ਬਦ ਰੱਖਿਆ ਜਾਂਦਾ ਹੈ, ਗੌਰ ਨਾਲ ਸੁਣੋ। ਆਪ ਪਿਆਰ ਨਾਲ ਦੱਸਦੇ ਹੈ ਕਿ ਦੁਨੀਆਂ ਨੇ ਸੰਸਾਰ ਦੇ ਅੰਦਰ ਖੋਜ ਕਰਨ ਦੀ ਕੋਈ ਕਸਰ ਨਹੀਂ ਛੱਡੀ, ਕੋਈ ਕਮੀ ਨਹੀਂ ਛੱਡੀਗੀ, ਕੋਈ ਮਿਹਨਤ ਕਰਨ ਨੂੰ ਕਿਸੇ ਨੇ ਕਮੀ ਨਹੀਂ ਛੱਡੀਗੀ। ਕਿੱਥੇ ਸਾਊਦੀ ਅਰੇਬੀਆ, ਅਰਬ ਦਾ ਇਲਾਕਾ ਮੱਕਾ ਮਦੀਨਾ ਹੈ, ਕਿੱਥੇ ਕਸ਼ਮੀਰ ਅਮਰਨਾਥ ਦੀ ਗੁਫਾ ਹੈ, ਕਿੱਥੇ ਪੰਜਾਬ ਸਾਹਿਬ ਸੀਮਾ ਪ੍ਰਾਂਤ ਦੇ ਅੰਦਰ ਹੈ। ਲੇਕਿਨ ਸੰਤ ਕਹਿੰਦੇ ਆ ਕਿ ਉਹ ਪਰਮਾਤਮਾ ਬਾਹਰ ਨਾ ਕਿਸੇ ਪਹਾੜਾਂ ਚ ਮਿਲ ਸਕਦਾ ਹੈ, ਨਾ ਜੰਗਲਾਂ ਚ ਮਿਲ ਸਕਦਾ ਹੈ। ਸਭ ਵੇਦ ਸ਼ਾਸਤਰ ਗ੍ਰੰਥ ਪੋਥੀਆਂ ਪੁਕਾਰ ਪੁਕਾਰ ਕਹਿੰਦੀਆਂ ਹਨ ਕਿ ਉਹ ਪਰਮਾਤਮਾ ਜਿਸ ਦੀ ਤੁਹਾਨੂੰ ਖੋਜ ਹੈ, ਜਿਸ ਨੂੰ ਮਿਲ ਕੇ ਤੁਹਾਡੀ ਆਤਮਾ ਸਵਾਗਣ ਹੋ ਸਕਦੀ ਹੈ, ਉਹ ਪਰਮਾਤਮਾ ਤੁਹਾਡੇ ਅੰਦਰ ਹੈ। ਸੋ ਇਹ ਸ਼ਬਦ ਦਾ ਮਜ਼ਮੂਨ ਹੈ, ਗੌਰ ਨਾਲ ਸੁਣਨ ਵਾਲਾ ਹੈ। ਪਹਿਚਾਨ ਪਰਮਾਰਥੀ ਕੀ, ਬਚਨ ਤੇਰਵਾਂ ਸ਼ਬਦ ਚੌਥਾ, ਸੰਤੋਂ ਕੀ ਬਾਣੀ, ਪੰਨਾ 133। ਸਤ ਗੁਰੂ ਖੋਜੋ ਰੀ ਪਿਆਰੀ, ਜਗਤ ਮੇਂ ਦੁਰਲਭ ਰਤਨ ਜਹੀ। ਸਤ ਗੁਰ ਖੋਜੋ ਰੀ ਪਿਆਰੀ, ਜਗਤ ਮੇਂ ਦੁਰਲਭ ਰਤਨ ਜਹੀ। ਕੀ ਖੋਜ ਕਰੋ, ਸਾਨੂੰ ਪਤਾ ਹੈ ਕਿ ਅੱਜ ਵਿਗਿਆਨ ਦਾ ਯੁੱਗ ਹੈ, ਸਾਇੰਸ ਦਾ ਯੁੱਗ ਹੈ। ਬੜੀ ਬੜੀ ਲੋਕਾਂ ਨੇ ਖੋਜ ਕੀਤੀ ਹੈ, ਚੰਦਰਮਾ ਤੱਕ ਪਹੁੰਚ ਗਏ ਹੈ, ਕਿਸ ਤਰ੍ਹਾਂ ਪਰਮਾਣੂ ਦੀ ਖੋਜ ਕੀਤੀ ਹੋਈ ਹੈ। ਹਰ ਇੱਕ ਜੋ ਖੋਜੀ ਹੈ, ਸਾਇੰਸਦਾਨ ਹੈ, ਉਹ ਇਹ ਤਾਂ ਦਾਅਵਾ ਕਰਦਾ ਹੈ ਕਿ ਮੈਂ ਬਹੁਤ ਸਾਰਾ ਇਲਾਕਾ ਜਾਂ ਮੁਲਕ ਜਾਂ ਬੜਾ ਸਾਰਾ ਸ਼ਹਿਰ ਇੱਕ ਛੋਟੇ ਜਿਹੇ ਪਰਮਾਣੂ ਨਾਲ, ਐਟਮ ਨਾਲ ਸਮਾਪਤ ਕਰ ਸਕਦਾ ਹੈ। ਲੇਕਿਨ ਕਿਸੇ ਦੇ ਮਨ ਨੂੰ ਸ਼ਾਂਤੀ ਨਹੀਂ ਆਈ ਇਹ ਦੁਨੀਆ ਦੀ ਖੋਜ ਦੇ ਨਾਲ। ਤੋ ਸੰਤ ਮਹਾਤਮਾ ਕਹਿੰਦੇ ਅਸਲੀ ਖੋਜ ਕਰਨ ਵਾਲੀ ਕਿਹੜੀ ਵਸਤੂ ਹੈ? ਉਹ ਸਤਿਗੁਰੂ ਜਿਸ ਨੇ ਆਪ ਦੇ ਮਨ ਨੂੰ ਸ਼ਾਂਤੀ ਪ੍ਰਾਪਤ ਕਰ ਲਈ ਹੈ। ਸ਼ਾਂਤੀ ਪਿਆਰੇ ਹੋ ਦੁਨੀਆ ਦੇ ਪਦਾਰਥਾਂ ਦੇ ਵਿੱਚ ਨਹੀਂ, ਨਾ ਤਾਂ ਪੜ੍ਹ ਪੜ੍ਹਾਈ ਦੇ ਵਿੱਚ ਸ਼ਾਂਤੀ ਹੈ, ਕਿਉਂਕਿ ਪੜ੍ਹ ਪੜ੍ਹਾ ਕੇ ਵੀ ਸਾਨੂੰ ਬਹਿਸ ਵਾਸਾ ਕਰਨ ਦੀ ਆਦਤ ਬਣ ਜਾਂਦੀ ਹੈ, ਇੱਕ ਦੂਸਰੇ ਨੂੰ ਅਸੀਂ ਝਗੜਨਾ ਸ਼ੁਰੂ ਕਰਦੇ ਹਾਂ। ਅਕਸਰ ਮੈਂ ਕਈ ਸਭਾ ਦੇ ਅੰਦਰ ਦੇਖਿਆ ਹੈ ਕਿ ਜਿਹੜੇ ਪੜ੍ਹੇ ਲਿਖੇ ਹੁੰਦੇ ਹੈ ਉਹ ਦੂਸਰੇ ਨੂੰ ਤਾਂ ਜ਼ਰੂਰ ਸ਼ਾਂਤੀ ਦਾ ਉਪਦੇਸ਼ ਦਿੰਦੇ ਹੈ, ਖੁਦ ਅਸ਼ਾਂਤ ਹੁੰਦੇ ਹੈ। ਉਹਨਾਂ ਨੂੰ ਪੜ੍ਹ ਪੜ੍ਹਾਈ ਦਾ ਹੰਕਾਰ ਹੁੰਦਾ ਹੈ ਕਿ ਮੈਂ ਇਤਨਾ ਪੜ੍ਹਿਆ ਹੋਇਆ ਹੈ, ਮੇਰੇ ਜਿੰਨਾ ਕੋਈ ਕੌਣ ਪੜ੍ਹਿਆ ਹੋਇਆ ਹੈ। ਗੁਰੂ ਨਾਨਕ ਕਹਿੰਦੇ ਹੈ ਜੇਤਾ ਪੜ੍ਹਿਆ ਤੇਤਾ ਕੜਿਆ,
तीर्थ भरिया तेतो लविया, बहु भेख किया देही दुख दिया, सौगे दिया अपना किया। तो आप कहने लगे जितना पढ़ा है उन्हें विचारदा नहीं, तो बस बस रियात पै जाती है। भेख किया जिन्हें असी भेख धारते हैं, चिट्टा धार गए, काला पाइए, भगवा पाइए, कैसा भी पाइए, एदा साडी आत्मा ना कोई संबंध नहीं गा, यह तो शरीर नूं ढकण दा ही संबंध है, शरीर दा ही संबंध है। तो शांति अंदर है, इस वास्ते आप कहते हैं असि दुनिया की खोज तो करते हैं लेकिन शांति नहीं। अगर जे शांति होवे, सानू पता है कि एक मुल्क अज असि रेडियो सुनते हैं, अखबार पढ़ते हैं, कि एक दूसरे नीवा दिखाने ते लग्या होया है, किस तरह एक दूसरे के उत्ते हवाई जहाजा ना बंब सुटने लगे पे है, तोपा सुटने गोले सुटने लगे पे है। तुसी सोच के देख लो कि इन्हों साइंसदाना ने तो सानू या नेतियां नू अगर शांति होंगी तो प्यारे सानू यह शांति ना कहते भी प्यारे हो तुसी भी शांति का जीवन बिताओ। पता नहीं क्योंकि जब मौत आनी है ना भैन ने साथ जाना है, ना भरा ने जाना है, ना धन दौलत ने जाना है, ना किसी के नाल किसी मुल्क ने ही जाना है। तो जाना तो साडे शरीर ने भी साडे साथ नहीं गा। इस वास्ते बंदा हथ मुठी नीच के जन्म लैंदा है, हथ पसार के चलिया जाता है। सो आप प्यार दे नाल कहिंदे है कि केड़ी चीज दुर्लभ है, अमोलक च केड़ी चीज है दुनिया दे विच खोज करन वाली, वह है सतगुरु की खोज करनी। क्यों बई सतगुरु की खोज करनी है? बड़ी एक सोच विचार की गल है कि परमात्मा तो साढ़े सब के अंदर है, तो फिर सतगुरु की खोज का क्या फायदा है? क्यों असि उसकी खोज के टाइम बर्बाद करिए? परमात्मा साढ़े सब के अंदर है, लेकिन मैं हमने दस के हटिया कि बेशक वह परमात्मा साढ़े सब के अंदर है, लेकिन अपने आप असि उस पा नहीं सकते गे। क्यों नहीं भी पा सकते गे? बड़ी खोज है कि अगर अपने आप असि पा सकते होंगे, इलम पढ़ के एने बीए बड़िया बड़िया डिग्रिया हासिल कर सकते होंगे, तो गौरमेंट नोड़ इन कॉलेज बनाने की, पैसा खर्च करने की, इतने अध्यापक रखने की। तो सतगुरु कोई अपने आप आके विचोले नहीं बन गए साढ़े, नहीं। गुरु नानक साहब कहते हैं सतगुर विच आप रखे हुन सब सुने लोग सवाया। आप कहने लगे भाई वो परमात्मा नू आपदे मिलदा जो भी साधन और तरीका उन्हें मंजूर सिर खुद आप रखे है। गुरु नानक कहते हैं बिन गुर लख कोटि जे कर्म कमाए, बिन सतगुर कोई नाम ना पाए। अगर तुसी मन बुद्धि नाल कितने भी वेद शास्त्र पढ़ लो, तुसी परमात्मा का रास्ता नहीं खोज सकते गे। बेशक परमात्मा साढ़े अंदर है, लेकिन सानू नहीं पता गा कि असी शरीर के अंदर केड़े रस्ते दाखिल होना है, कि हत्थां दे रस्ते या अखां दे रस्ते या कन्नां दे रस्ते या किस रस्ते असी ओ दाखिल होना है। गुरु साहिब कहिंदे नौ दरवाजे काया कोट गढ़, ये साढ़े शरीर के नौ दरवाजे है। दो अखां हन, दो कन हन, दो नक दे सुराख है, मूह है, हेठ दो इंद्रियां दे सुराख हन। इस संसार दे तरफ नवे सुराख खुलते हैं। जो दसवां द्वार है जिथे कि परमात्मा बजर दे कुआल ला के बैठ गया है, वो अंदर की तरफ खुलता है। तो बजर कुआल ना खुले, गुरु शब्द खुली जाए, वह दरवाजे का ना सानू भेद है, ना साडे कोले चाबी है, तो ना किसी महात्मा ने जिंदरा लाया होया है। गुरु साहब कहते हैं जिसका ग्रह तन दिया ताला, जिस परमात्मा ने साडे शरीर की बंतर बनाई है, पैदा किया है। सानू पता है कि माता नू खुद नहीं पता हुंदा गा कि महान कलाकार मेरे अंदर किस वेले ओ कलाकार चित्रकारी कर गया है, किस तरह उसने आप दे वास्ते इंसान दे
ਜਿੱਥੇ ਨੱਕ ਦੀ ਲੋੜ ਸੀ ਨੱਕ ਲਾਏ, ਜਿੱਥੇ ਅੱਖ ਦੀ ਲੋੜ ਸੀ ਅੱਖ ਲਾਏ, ਪੈਰ ਲਾਏ, ਹੱਥ ਲਾਏ। ਕਿਸ ਤਰ੍ਹਾਂ ਖਾਣੇ ਦਾ ਪੇਟ ਦੇ ਅੰਦਰ ਅਰੇਂਜਮੈਂਟ ਕਰਕੇ ਗਿਆ ਹੈ, ਕਿਸ ਤਰ੍ਹਾਂ ਪਾਣੀ ਦੀਆਂ ਨਾਲੀਆਂ ਬਣਾਈਆਂ ਹਨ। ਅਗਰ ਇਹ ਚੀਜ਼ਾਂ ਅਸੀਂ ਸਭ ਸੱਚ ਮੰਨਦੇ ਹਾਂ ਤਾਂ ਸੰਤ ਪਿਆਰ ਨਾਲ ਕਹਿੰਦੇ ਹੈ ਕਿ ਆਪ ਦੇ ਮਿਲਣ ਦਾ ਜੋ ਸਾਧਨ ਔਰ ਤਰੀਕਾ ਹੈ, ਰਸਤਾ ਹੈ, ਉਹ ਵੀ ਪਰਮਾਤਮਾ ਨੇ ਖੁਦ ਬਣਾਇਆ ਹੈ। ਇਹ ਈਸ਼ਵਰੀ ਕਿਰਤ ਹੈ। ਤੋ ਇਸ ਵਾਸਤੇ ਆਪ ਪਿਆਰ ਨਾਲ ਕਹਿੰਦੇ ਹੈ, ਉਹ ਖੁਦ ਹੀ ਪਰਮਾਤਮਾ ਨੇ ਆਪ ਹੀ ਆ ਕੇ ਸੰਤ ਰੂਪ ਹੋ ਜਗ ਮੇ ਆਇਆ। ਸਵਾਮੀ ਜੀ ਮਹਾਰਾਜ ਕਹਿੰਦੇ ਆਪਣਾ ਭੇਦ ਆਪ ਨੂੰ ਗਾਇਆ। ਉਹ ਖੁਦ ਹੀ ਕਿਸੇ ਮਹਾਤਮਾ ਦਾ ਤਨ ਧਾਰ ਕੇ ਅੱਜ ਨਹੀਂ ਜੁਗਾਂ ਜੁਗਾਂ ਤੋਂ ਗੁਰੂ ਨਾਨਕ ਕਹਿੰਦੇ ਆ ਉਹ ਸੰਸਾਰ ਵਿੱਚ ਆਉਂਦਾ ਹੈ। ਕਿਉਂਕਿ ਇਹ ਜਿਹੜਾ ਭੇਦ ਹੈ ਇਹ ਲਿਖਣ ਔਰ ਪੜ੍ਹਨ ਬੋਲਣ ਵਿੱਚ ਨਹੀਂ ਆਉਂਦਾ ਗਾ। ਸੋ ਇਸ ਵਾਸਤੇ ਆ ਪਿਆਰ ਨਾਲ ਕਹਿੰਦੇ ਜਿਸ ਕਾ ਗ੍ਰਹਿ ਤਿਸ ਦੀਆ ਤਾਲਾ ਕੁੰਜੀ ਗੁਰ ਸੋ ਪਾਈ ਅਨਕ ਅਪਾਉ ਕਰੇ ਨਹੀਂ ਪਾਏ ਬਿਨ ਸਤਿਗੁਰ ਸਰਨਾਈ। ਮਨ ਬੁੱਧੀ ਨਾਲ ਅਸੀਂ ਕਿਤਨੇ ਵੀ ਅਪਾਉ ਕਿਉਂ ਨਾ ਕਰ ਲਈਏ, ਕਦੇ ਵੀ ਅਸੀਂ ਇਹਦੇ ਵਿੱਚ ਕਾਰਗਰ ਨਹੀਂ ਹੋ ਸਕਦੇ ਗੇ। ਇਸ ਵਾਸਤੇ ਆਪ ਪਿਆਰ ਨਾਲ ਗੁਰੂ ਨਾਨਕ ਸਾਹਿਬ ਕਹਿੰਦੇ ਹੈ ਕਿ ਵੀ ਪਿਆਰਿਓ ਆਪਦੇ ਮਨ ਨਾਲ ਜਿੰਨਾ ਮਰਜ਼ੀ ਅਪਾਉ ਕਰ ਲਓ। ਕਹਿਣ ਲੱਗੇ ਮਤ ਕੋਈ ਭਰਮ ਭੁੱਲੇ ਸੰਸਾਰ ਗੁਰਬਿਨ ਕੋਈ ਨਾ ਉਤਰ ਸਪਾਰ। ਹੁਣ ਮਸਲਾ ਇਹ ਹੈ ਕਿ ਅਸੀਂ ਕਿਸ ਗੁਰੂ ਦੀ ਖੋਜ ਕਰਨੀ ਹੈ, ਕਿਉਂਕਿ ਗੁਰੂ ਤਾਂ ਤੁਹਾਨੂੰ ਪਤਾ ਹੀ ਹੈ ਕਿ ਮਹਾਰਾਜ ਸਾਵਣ ਸਿੰਘ ਤੋਂ ਕਿਸੇ ਨੇ ਪੁੱਛਿਆ ਸੀਗਾ, ਕੁਛ ਪ੍ਰੇਮੀਆਂ ਨੇ ਅੱਗੇ ਜੀ ਗੁਰੂ ਦੀ ਕੀ ਪਛਾਣ ਹੁੰਦੀ ਹੈ, ਤੁਸੀਂ ਕੋਈ ਨਿਸ਼ਾਨੀ ਰੱਖੋ। ਮਹਾਰਾਜ ਜੀ ਕਹਿਣ ਲੱਗੇ ਕਿ ਅਸੀਂ ਬੋਰਡ ਲਾਈਏ। ਤੋ ਸੰਤਾਂ ਦੀ ਨਿਸ਼ਾਨੀ ਇਹੀ ਸਵਾਲ ਗੁਰੂ ਨਾਨਕ ਦੇ ਅੱਗੇ ਕੀਤਾ ਗੁਰੂ ਦੀ ਪਛਾਣ ਬਾਰੇ ਸ਼ੇਖ ਬ੍ਰਹਮ ਨੇ। ਤੋ ਆਪ ਕਹਿਣ ਲੱਗੇ ਕਿ ਇਹ ਸਰੀਰ ਦੇ ਅੰਦਰ ਉਹ ਘਰ ਹੈ, ਘਰ ਮੈਂ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੋ ਜਾਣ, ਪੰਜ ਸ਼ਬਦ ਧਨੁਕਾਰ ਤੁਮ ਤੇ ਵਾਜੇ ਸ਼ਬਦ ਨਿਸ਼ਾਨ। ਇਹ ਸਰੀਰ ਦੇ ਅੰਦਰ ਪਰਮਾਤਮਾ ਨੇ ਖੁਦ ਹੀ ਆਪਣਾ ਉਹ ਘਰ ਬਣਾਇਆ ਹੋਇਆ ਹੈ ਔਰ ਰਸਤਾ ਵੀ ਉਹਨੂੰ ਖੁਦ ਬਣਾਇਆ ਹੋਇਆ ਹੈ। ਜਿਹੜਾ ਮਹਾਤਮਾ ਉਸ ਰਸਤੇ ਦੇ ਉੱਤੇ ਸਾਨੂੰ ਪਾ ਦੇਵੇ ਇਹ ਉਸ ਮਹਾਤਮਾ ਦੀ ਨਿਸ਼ਾਨੀ ਹੈ। ਮਹਾਤਮਾ ਸਾਨੂੰ ਸੁਣਿਆ ਸੁਣਾਇਆ ਉਹ ਰਸਤਾ ਨਹੀਂ ਦੱਸਦੇ ਗੇ। ਇਸੇ ਵਾਸਤੇ ਦੁਨੀਆ ਜਿਹੜੀ ਹੈ ਅੱਜ ਗੁਰੂ ਡੰਬ ਤੋਂ ਨਫ਼ਰਤ ਕਰਦੀ ਹੈ, ਕਿਉਂਕਿ ਅੱਜ ਕੱਲ ਜਿਸ ਨੂੰ ਕੋਈ ਕੰਮ ਨਹੀਂ ਥਿਉਂਦਾ ਗਾ, ਕਮਾਉਣਾ ਔਖਾ ਹੋ ਜਾਂਦਾ ਹੈ, ਉਹ ਗੁਰੂ ਬਣ ਕੇ ਬਹਿ ਜਾਂਦਾ ਹੈ। ਤੋ ਕਬੀਰ ਸਾਹਿਬ ਕਹਿੰਦੇ ਫੁੱਟੇ ਅੱਖ ਬਵੇਕ ਕੀ ਲਿਖੇ ਨਾ ਸੰਤ ਅਸੰਤ, ਜਿਸ ਕੇ ਸਾਥ ਬਸ ਬੀਸ ਹੈ ਤੇ ਤਿਸ ਕਾ ਨਾਮ ਮਹੰਤ। ਪਾਰਟੀ ਬਣਾ ਲਈ ਬਸ, ਉਹ ਜਿਹੜੇ ਪਿੱਛੇ ਹਲਵਾ ਮਾਂਡਾ ਖਾਣ ਵਾਲੇ ਹੁੰਦੇ ਹੈ ਉਹ ਅੰਨੇ ਨੂੰ ਸੁਜਾਖਾ ਕਹਿਣ ਤੇ ਬੜੇ ਹੁਸ਼ਿਆਰ ਹੁੰਦੇ ਹੈ। ਤੋ ਕਬੀਰ ਸਾਹਿਬ ਕਹਿੰਦੇ ਆ ਉਹਨਾਂ ਦਾ ਕਸੂਰ ਨਹੀਂ ਐਸੇ ਗੁਰੂਆਂ ਦਾ, ਉਹ ਕਸੂਰ ਸਾਡਾ ਹੈ, ਸਾਡੀ ਪਰਖ ਦਾ ਹੈ। ਕਿ ਪਰਖ ਹੈ ਕਿ ਸਭ ਤੋਂ ਪਹਿਲਾਂ ਉਹਦੀ ਹਿਸਟਰੀ ਪੜੋ, ਸੋਚੋ ਕਿ ਇਹਨੇ ਕਦੇ ਸ਼ਬਦ ਨਾਮ ਦੀ ਕਮਾਈ ਕੀਤੀ, ਕੋਈ 50 ਸਾਲ ਕੀ ਕੁਰਬਾਨੀ ਕੀਤੀ ਇਸਨੇ, ਕੋਈ ਭਗਤੀ ਕਰੀ ਹੈ। ਗੁਰੂ ਨਾਨਕ ਕਹਿੰਦੇ ਹੈ ਨੰਨਾ ਨਾ ਭੋਗ ਨਿਤ ਭੋਗੈ ਨਾ ਡਿੱਠਾ ਨਾ ਸੰਭਲਿਆ, ਗੱਲੇ ਹੋ ਸੁਹਾਗਣ ਭੈਣੇ ਕੰਤ ਨਾ ਕਬਹੁ ਮੈਂ ਮਿਲਿਆ। ਗੱਲਾਂ ਗੱਲਾਂ ਨਾਲ ਅਸੀਂ ਭਗਤ ਬਣ ਜਾਂਦੇ ਹੈ, ਗੁਰੂ ਬਣ ਜਾਂਦੇ ਹੈ, ਲੇਕਿਨ ਉਸ ਪਰਮਾਤਮਾ ਦਾ ਸਾਨੂੰ ਨਾ ਕਦੇ ਸੁੱਤਿਆ ਅਨੁਭਵ ਹੋਇਆ, ਨਾ ਕਦੇ ਜਾਗਦਾ ਹੀ ਹੋਇਆ, ਨਾ ਸਾਡੀ ਕੋਸ਼ਿਸ਼ ਹੀ ਹੁੰਦੀ ਹੈ। ਸੋ ਇਸ ਵਾਸਤੇ ਆਪ ਪਿਆਰ ਨਾਲ ਕਹਿੰਦੇ ਹੈ ਕਿਹੜੀ ਚੀਜ਼ ਦੀ ਖੋਜ ਕਰਨੀ ਹੈ, ਵੀ ਐਸੇ ਸੰਤ ਸਤਿਗੁਰੂ ਦੀ ਖੋਜ ਕਰਨੀ ਹੈ। ਅਗਰ ਦੁਨੀਆਂ ਦੇ ਵਿੱਚ ਪਰਮਾਤਮਾ ਦੁਰਲੱਭ ਹੈ ਤੇ ਐਸਾ ਗੁਰੂ ਵੀ ਦੁਰਲੱਭ ਹੈ, ਐਸਾ ਗੁਰੂ ਹੀ ਭਾਗ ਨਾਲ ਮਿਲਦਾ ਹੈ ਜੀ। ਸਤਿਗੁਰੂ ਖੋਜੋਰੀ ਪਿਆਰੀ ਜਗਤ ਮੇਂ ਦੁਰਲੱਭ ਰਤਨ ਜਹੀ ਜਿਨ ਪਰ
सतगुर की उनको दर्श हम आप प्यार ना कहते हैं कि ऐसा सतगुर जेड़ा है उहदे नाल कद मिलाप हुंदा है जदो परमात्मा दया करता है मेहर करता है साडा संतां दा सब दा यह जाती तजर्बा हुंदा है कि शिष्य नूं गुरु ही पालदा है। यह बड़ी एक अचंभे की चीज है थोड़े कीत्यां साडे समझ विच नहीं आउंदी गी जब तक असी सिमरन दे जरिए नौ द्वारे खाली करके अखां दे पिछे जाके उस शब्द नाम दे नाल जुड़ नहीं जांदे गे फिर पता लगदा है कि आप ही संगत नूं सद्दा है आप ही बिठालदा है आप ही खाना खवाउंदा है आप ही सीसा दिंदा है आप ही परोसदा है। जब अंदरली अख खुलदी है फिर पता लगता है कि सतगुरु किस बला का नाम है। तो आप प्यार ना कहते हैं कि वह खुद ही जरिया बनाता है चाहे किसी के बीच में होके वो आपके पास मंगाए चाहे उस टाइम खुद उत्थे पहुंचे। सो यह उन्होंने खास दया है परमात्मा की। सो जिन पर दया मेहर सतगुरु की इस वास्ते आप कहते जिन्हों के उत्ते परमात्मा की दया है सतगुरु उन्होंने मिलता है। नानक सतगुरु तिना मिलाया जिन्हों तुरों पिया संजोग वड भागी गुरु संगत पावा भाग ही भरम चोटा खावा वड्डे भागा वाले ऐसे महात्मा की संगत दे विच बैठते हैं। अगर भाग नहीं कोले साडे ते भवे महात्मा घर विच भी पैदा क्यों ना हो जाए गमांड भी क्यों ना रहन लग जाए महात्मा ने कहना नहीं कि मैं महात्मा है सानू अतवार नहीं आना गा। सो इस वास्ते आप प्यार ना कहते हैं जिन पर जिन्हों के उत्ते आदि करता की दया है मेहर है उनको दर्श दी उन्होंने समझ आती है कि यह पूरा महात्मा है। तुसी समझ के देख लो कि गुरु नानक देव जी महाराज की आप हिस्ट्री पढ़ते हैं ये तो पढ़ते हैं कि उन्होंने माता पिता उन्होंने थप्पड़ा ना कुटते रहे उसनों अच्छा नहीं गिणते सन कि घर का कारोबार नहीं करता गा उन्होंने भूत प्रीत कढ़ाउण दे वास्ते सियाणे कोले भी तवीजा वाले कोले भी ले जांदे रहे। देखो अगर ये समझदे उन्होंने समझ में आ जाता कि कौन मालक है तो प्यारे वो क्यों उसनों परेशान कर दे उस तो फायदा उठाते। इस तरह मैं अपनी हिस्ट्री विच दसदा हुंदा है कि शुरू दे विच मेरे माता पिता भी ऐसे महसूस करते सन तो जिस महात्मा तो मैंने दो शब्द का भेद बाबा बिशन दास तो मिलिया पास वो मेरा इलाज कराने वास्ते लगाए सी कि शायद इसके उपर किसी ओपरी ताकत की असर है जेड़ा घर के कारोबार तवज्जो नहीं दिंदा गा। तो गुरु नानक साहब खुद कहते हैं कोई आखे भूतना को कहे बताला कोई आखे आदमी नानक बेचारा कहे लगे कोई वेख कहता सी कि भूत है कोई कहें भूत चिंबड़िया है कोई कहें कालू का पुत्र है नानक ये माता पिता का इलाज नहीं कराते गए। सो प्यारो ये तो परमात्मा कृपा करे ताकि साड़ी समझ में आता है। तुम अनुराग सागर में पढ़ते हो थानू पता है कि कबीर साहब धर्मदास कितने जन्म उसके घरे उस मिलते रहे लेकिन जब अतबार ना आवे समझ ना आवे उतना चिर साड़ी जिहड़ी खोज है अधूरी हुंदी है। इस वास्ते उतना चिर परमात्मा की दया नहीं हुई हुंदी तो परमात्मा की दया हुंदी है कि गुरु दया करता है तद ही गुरु नूं मलाप हुंदा है अगर मलाप हुंदा तद ही वह दया करता है।
ਦਿਆ ਨੂੰ ਅਸੀਂ ਕਦੋਂ ਪ੍ਰਾਪਤ ਕਰਦੇ ਹਾਂ ਗੁਰੂ ਜੀ ਤੋਂ ਮੈਂ ਦੱਸਦਾ ਹੁੰਦਾ ਹੈ ਅਗਰ ਕਿਸੇ ਨੇ ਰਾਗ ਵਿਦਿਆ ਸਿੱਖਣੀ ਹੈ ਉਹਦੇ ਦਿਲ ਚ ਸ਼ੌਕ ਹੈ ਤਾਂ ਜੋ ਰਾਗ ਦਾ ਬਾਦਸ਼ਾਹ ਤਾਨਸੇਨ ਸੀਗਾ ਉਹਦੀਆਂ ਜਾ ਕੇ ਜੁੱਤੀਆਂ ਝਾੜੇਗਾ ਤੋ ਜਿਸ ਨੂੰ ਉਹਦੇ ਸ਼ੌਕ ਹੀ ਨਹੀਂ ਉਹ ਰਾਗ ਸਿੱਖਣ ਦੀ ਬੇਸ਼ੱਕ ਉਹਦੀਆਂ ਜੁੱਤੀਆਂ ਰੋਜ਼ ਤਾਨਸੇਨ ਆ ਕੇ ਸਾਫ ਕਰੇ ਉਹ ਪਿਆਰੇ ਕਦੇ ਵੀ ਕਹੇਗਾ ਅਜੇ ਮੇਰਾ ਵਿਚਾਰ ਨਹੀਂ ਇਸੇ ਤਰ੍ਹਾਂ ਜਿਨ੍ਹਾਂ ਦੇ ਦਿਲ ਦੇ ਅੰਦਰ ਸੱਚੀ ਤੜਫ ਹੁੰਦੀ ਹੈ ਸੱਚੀ ਬਿਰਹ ਹੁੰਦੀ ਹੈ ਸਾਰੇ ਸਹਾਰੇ ਛੱਡ ਕੇ ਉਹ ਪਰਮਾਤਮਾ ਦੇ ਅੱਗੇ ਫਰਿਆਦ ਕਰਦਾ ਹੈ ਕਿ ਤੂੰ ਮੈਨੂੰ ਮਿਲ ਉਹ ਜ਼ਰੂਰ ਆਪਣੇ ਪਿਆਰੇ ਬੱਚੇ ਨੂੰ ਸੰਤ ਸਤਿਗੁਰੂ ਨੂੰ ਉਹਦੀ ਪਿਆਸ ਬੁਝਾਉਣ ਵਾਸਤੇ ਭੇਜਦਾ ਹੈ ਮਹਾਰਾਜ ਕਿਰਪਾਲ ਕਹਿੰਦੇ ਹੁੰਦੇ ਭੁੱਖੇ ਨੂੰ ਰੋਟੀ ਪਿਆਸੇ ਨੂੰ ਪਾਣੀ ਕੁਦਰਤ ਦਾ ਅਸੂਲ ਹੈ ਜ਼ਰੂਰ ਦਿੰਦੀ ਹੈ ਜੀ ਜਿਨ ਪਰ ਮਿਹਰ ਦਇਆ ਸਤ ਗੁਰੂ ਕੀ ਉਨ੍ਹੀਂ ਕੋ ਦਰਸ਼ ਦਈ ਦਰਸ਼ ਪਾਏ ਸਤ ਲੋਕ ਸਿਧਾਰੀ ਸਤ ਨਾਮ ਪਦ ਕੀਨ ਸਹੀ ਕੀ ਫਾਇਦਾ ਹੋਇਆ ਸਤਿਗੁਰੂ ਦੇ ਮਿਲਣ ਦਾ ਸਤ ਲੋਕ ਸੁਧਾਰੀ ਸਤਿਗੁਰੂ ਸਾਨੂੰ ਉਹ ਸ਼ਬਦ ਉਹ ਨਾਮ ਦੇ ਨਾਲ ਜੋੜਦਾ ਹੈ ਜੋ ਸੱਚਖੰਡ ਤੋਂ ਉੱਠ ਕੇ ਸਾਡੇ ਅੱਖਾਂ ਦੇ ਪਿੱਛੇ ਧਮਕਾਰਾਂ ਦੇ ਰਿਹਾ ਹੈ ਉਹ ਨਾਮ ਸਤਿਗੁਰੂ ਦਿੰਦਾ ਹੈ ਜਿਹੜਾ ਲਿਖਣ ਪੜ੍ਹਨ ਬੋਲਣ ਵਿੱਚ ਨਹੀਂ ਆਉਂਦਾ ਗਾ ਮਹਾਤਮਾ ਦੱਸਦੇ ਆ ਕਿ ਜਿਸ ਤਰ੍ਹਾਂ ਹਾਥੀ ਸੁੰਡ ਤੋਂ ਬਗੈਰ ਸ਼ੋਭਾ ਨਹੀਂ ਪਾਉਂਦਾ ਗਾ ਪਰਾਂ ਤੋਂ ਬਗੈਰ ਪੰਛੀ ਨਕੰਮਾ ਹੈ ਸ਼ੋਭਾ ਨਹੀਂ ਪਾਉਂਦਾ ਗਾ ਬਿਰਸ਼ ਤੋਂ ਬਗੈਰ ਫਲ ਤੋਂ ਬਗੈਰ ਬਿਰਸ਼ ਦਾ ਕੀ ਮੁੱਲ ਹੈ ਦੁੱਧ ਤੋਂ ਬਗੈਰ ਗਊ ਸ਼ੋਭਾ ਨਹੀਂ ਪਾਉਂਦੀਗੀ ਇਸੇ ਤਰ੍ਹਾਂ ਨਾਮ ਤੋਂ ਬਗੈਰ ਇਨਸਾਨ ਦੀ ਸ਼ੋਭਾ ਨਹੀਂ ਪਾਉਂਦਾ ਗਾ ਉਹਦਾ ਵੀ ਇਨਸਾਨ ਦਾ ਜਾਣਾ ਜਿਹੜਾ ਹੈ ਉਹ ਕਿਸੇ ਲੇਖੇ ਨਹੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਤੋਂ ਤੱਕ ਕਹਿੰਦੇ ਹੈ ਕਿ ਨਾਮਹੀਣ ਨਕਟੇ ਨਰ ਦੇਖੇ ਤਨ ਕਸਕਸ ਨਾਕ ਵਡੀਜਾ ਗੁਰੂ ਨਾਨਕ ਕਹਿੰਦੇ ਹੈ ਕਿ ਅਸੀਂ ਅੱਖਾਂ ਨਾਲ ਐਸੀਆਂ ਚੀਜ਼ਾਂ ਅੰਦਰ ਦੇਖੀਆਂ ਹਨ ਕਿ ਜਿਨ੍ਹਾਂ ਲੋਕਾਂ ਨੂੰ ਇਨਸਾਨ ਦਾ ਜਾਮਾ ਪਾ ਕੇ ਨਾਮ ਦਾ ਰਤਨ ਪ੍ਰਾਪਤ ਨਹੀਂ ਹੋਇਆ ਐਸੇ ਮਹਾਤਮਾ ਦੀ ਸ਼ਰਨ ਦੇ ਵਿੱਚ ਜਾਣ ਦਾ ਮੌਕਾ ਹੀ ਨਹੀਂ ਮਿਲਿਆ ਜਾਂ ਉਹਨਾਂ ਨੇ ਲਾਪਰਵਾਹੀ ਕਰ ਦਿੱਤੀ ਜੇ ਪਤਾ ਲੱਗਿਆ ਤਾਂ ਕਹਿਣ ਲੱਗੇ ਕਾਲ ਉਹਨਾਂ ਨੂੰ ਕੀ ਸਜ਼ਾ ਦਿੰਦਾ ਬਈ ਤੈਨੂੰ ਕਸਕਸ ਨਾਕ ਵਡੀਜਾ ਤਾਂ ਗੁਰੂ ਨਾਨਕ ਸਾਹਿਬ ਕਹਿੰਦੇ ਨਾਮਹੀਣ ਜਿਵੇਂ ਨੱਕ ਤੋਂ ਬਗੈਰ ਆਦਮੀ ਸ਼ੋਭਾ ਨਹੀਂ ਪਾਉਂਦਾ ਵਾ ਇਸੇ ਤਰ੍ਹਾਂ ਨਾਮ ਤੋਂ ਹੀਣ ਹੈ ਇਸ ਵਾਸਤੇ ਗੁਰੂ ਸਾਹਿਬ ਤੇ ਇੱਥੋਂ ਤੱਕ ਕਹਿੰਦੇ ਆ ਨਾਮ ਵਿਸਾਰ ਚੱਲੇ ਅਨਮਾਰਗ ਅੰਤ ਕਾਲ ਪਛਤਾਈ ਹੈ ਨਾਮ ਨੂੰ ਛੱਡ ਕੇ ਕਿਸੇ ਵੀ ਅਸੀਂ ਰਸਤੇ ਤੇ ਜਾਈਏ ਆਖਰ ਸਾਨੂੰ ਪਛਤਾਉਣਾ ਪੈਂਦਾ ਹੈ ਜਮਾਂ ਦੇ ਹੱਥੋਂ ਖੁਆਰ ਹੋ ਕੇ ਸੋ ਇਸ ਵਾਸਤੇ ਆਪ ਕਹਿੰਦੇ ਸਤਿਗੁਰੂ ਮਿਲਣ ਦਾ ਕੀ ਫਾਇਦਾ ਹੋਇਆ ਬਈ ਉਹਨੇ ਨਾਮ ਦਿੱਤਾ ਅਸੀਂ ਉਹਨਾਂ ਦੀ ਆਗਿਆ ਦਾ ਪਾਲਣ ਕੀਤਾ ਇਹ ਉਹਨਾਂ ਦੇ ਗਿਆ ਸੀ ਜਿਹੜਾ ਸਾਥੋਂ ਆਪ ਦੀ ਆਗਿਆ ਦਾ ਪਾਲਣ ਕਰਾ ਲਿਆ ਨਹੀਂ ਅਸੀਂ ਭੁੱਲੜ ਜੀਵ ਹੈ ਤੋ ਸੰਤ ਸਾਡਾ ਜੋ ਇਸ਼ਟ ਹੈ ਉਹ ਸਤ ਲੋਕ ਦਾ ਬੰਦੇ ਹੈ ਇਸ ਵਾਸਤੇ ਆਪ ਕਹਿੰਦੇ ਸਤ ਨਾਮ ਪਦ ਕੀਨ ਸਹੀ ਜੀ ਦਾਰੇਸ਼ ਪਾਏ ਸਤ ਲੋਕ ਸਿਧਾਰੀ ਸਤ ਨਾਮ ਪਦ ਕੀਨ ਸਹੀ ਸਹੀ ਨਾਮ ਪਾਇਆ ਸਤ ਗੁਰੂ ਸੇ ਬਿਨ ਸਤ ਗੁਰੂ ਸਭ ਜੀਵ ਬਈ ਅਸੀਂ ਆਮ ਤੌਰ ਤੇ ਕੀ ਕਰਦੇ ਹਾਂ ਲਫ਼ਜ਼ਾਂ ਨੂੰ ਨਾਮ ਸਮਝਦੇ ਹਾਂ ਕੋਈ ਅੱਲਾ ਅੱਲਾ ਕੋਈ ਵਾਹਿਗੁਰੂ ਵਾਹਿਗੁਰੂ ਕੋਈ ਰਾਮ ਰਾਮ ਕੋਈ ਗਾਡ ਕੋਈ ਹਰੀ ਓਮ ਸੰਤ ਕਹਿੰਦੇ ਹੈ
कि अगर आप मिश्री मिश्री करी जाइए तो मुंह मिठा नहीं हुंदा गा, तो असि वो मिश्री खानी है जिदे नाल मुंह मिठा होवे। इसे तरह अगर असि अल्लाह अल्लाह राम राम हरि ओम मुंह ना करते हैं ना सानू मिलता है ना सानू कोई तृप्ति आ सकती है ना यकीन ही आ सकता है। असि जिसके नाम है अल्लाह है वाहगुरु है राम है उस चीज नू मिलना है उस नू संत कहते सही नाम पाया लफ्ज नाम नहीं। महाराज सावन सिंह कहते अगर लफ्ज नाम हुंदा तो 5 साल की लड़की भी सानू वो दे सकती सी। लफ्ज नाम नहीं हुंदा नाम ताकत है वो तवज्जो है संतां दी उन्हां दा उभार हुंदा है। गुरु अंगद देव जी महाराज कहिंदे अखां बाजो देखना बिन कन्ना सुनना पैरां बाजो चलना बिन हत्था करना जीभा बाजो बोलना इउं जीवत मरना नानक हुकम पछाण के धोखस ने मिलना। आप प्यार नाल कहिंदे आ कि अखां जिहड़ियां हन ਇਹ ਸਿਰਫ ਪੰਜਾਂ ਚੀਜ਼ਾਂ ਦੇ ਜ਼ਰੀਏ ਰੋਸ਼ਨ ਹੈ ਜਾਂ ਤਾਂ ਇਹ ਬਿਜਲੀ ਦੇ ਜ਼ਰੀਏ ਜਾਂ ਸਿਤਾਰਿਆਂ ਦੇ ਜਾਂ ਸੂਰਜ ਦੇ ਜਾਂ ਚੰਦਰਮਾ ਦੇ। ਜਿੱਥੇ ਵੀ ਇਹ 5-4 ਚੀਜ਼ਾਂ ਨਾ ਹੋਣ ਉੱਥੇ ਅੱਖਾਂ ਵੀ ਕੰਮ ਨਹੀਂ ਦਿੰਦੀਆਂ। ਹੁਣ ਅਸੀਂ ਰੂਹਾਨੀ ਚੜ੍ਹਾਈ ਚੜ੍ਹਨੀ ਹੈ ਉਸ ਮਾਲਕ ਦੇ ਦਰਸ਼ਨ ਕਰਨੇ ਹੈ ਇਹ ਅੱਖਾਂ ਨਹੀਂ। ਆਪ ਕਹਿੰਦੇ ਅੱਖਾਂ ਵਾਜੋ ਦੇਖਣਾ ਉਹ ਰੂਹਾਨੀ ਅੱਖ महात्मा साड़ी बनाते हैं वो खोलते हैं जिसनों से आम कहने वो तीसरी अख है वो शिव नेत्र है। वो अखा बाजो देखना बिन कन्ना सुनना तो एक वो कन्न पैदा करने हैं जिसनों कबीर साहब कहते हैं आंख कान मुख बंद कराए अनहद झींगा शब्द सुनाए। गुरु की करता है ਉਹ ਨਾਮ ਦੇ ਵਕਤ ਸ਼ਬਦ ਦੇਣ ਦੇ ਵਕਤ ਸਾਡੇ ਕੰਨ ਅੱਖਾਂ ਸਭ ਕੁਛ ਬੰਦ ਕਰਾ ਕੇ ਕਹਿੰਦਾ ਦੇਖੋ ਬਈ ਹੁਣ ਜਿਹੜਾ ਸਾਨੂੰ ਸਿਮਰਨ ਦਿੰਦਾ ਹੈ ਉਹ ਕਿਤਾਬਾਂ ਚੋਂ ਪੜ੍ਹ ਕੇ ਨਹੀਂ ਦਿੰਦਾ ਗਾ ਉਹਦਾ ਕਮਾਇਆ ਹੈ ਜਿਹਦੇ ਪਿੱਛੇ ਉਹਦਾ ਤਪ ਤਿਆਗ ਚਾਰਜਿੰਗ ਕੰਮ ਕਰਦੀ ਹੈ। ਤੋ ਆਪ ਪਿਆਰ ਨਾਲ ਕਹਿੰਦੇ ਅਨਹਦ ਝੀਂਗਾ ਸਭ ਸੁਣਾਏ ਉਹ ਮਿੱਠੀ ਤੋਂ ਮਿੱਠੀ ਸੁਰੀਲੀ ਤੋਂ ਸੁਰੀਲੀ ਆਵਾਜ਼ ਸਾਨੂੰ ਉਸ ਵਕਤ ਜੋ ਮਾਲਕ ਦੀ ਦਰਗਾਹ ਤੋਂ ਆਉਂਦੀ ਹੈ ਸੁਣਾਉਂਦਾ ਹੈ ਜੋ ਲਿਖਣ ਪੜ੍ਹਨ ਵਿੱਚ ਨਹੀਂ ਆਉਂਦੀ ਗੀ। ਤੋ ਅੱਖਾਂ ਦਾ ਜੋ ਦੇਖਣਾ ਬਿਨ ਕੰਨਾਂ ਸੁਣਨਾ ਉਹ ਇਹਨਾਂ ਕੰਨਾਂ ਨਾਲ ਨਹੀਂ ਉਹ ਅੰਦਰਲੇ ਕੰਨ ਹੈ ਬਾਹਰਲੇ ਕੰਨ ਬੰਦ ਕਰਨੇ ਹੈ ਅੰਦਰਲੇ ਕੰਨ ਨਾਲ ਅੰਦਰ ਕੰਨ ਖੋਲਣਾ ਹੈ ਕੰਨਾਂ ਸੁਣਨਾ ਜੀਭਾਂ ਬਾਝੋਂ ਬੋਲਣਾ ਇਉਂ ਜੀਵਤ ਮਰਨਾ। ਜਦ ਅਸੀਂ ਇਸ ਜੀਵ ਨਾਲ ਸਿਮਰਨ ਕਰਦੇ ਹਾਂ ਤੋ ਅੰਦਰ ਸਾਡੇ ਜਿਹੜੇ ਜੀਵ ਦੇ ਮਨ ਦੀ ਜ਼ਬਾਨ ਨਾਲ ਸਿਮਰਨ ਹੋਣਾ ਸ਼ੁਰੂ ਹੋ ਜਾਂਦਾ ਹੈ ਜਿਸ ਨੂੰ ਅੰਦਰ ਜੀਵ ਪ੍ਰਾਪਤ ਕਰਨਾ ਕਹਿੰਦੇ ਹੈ। ਅਸੀਂ ਉਹ ਰੂਹਾਨੀ ਕਿੰਗਰਿਆਂ ਤੇ ਅਰਸ਼ ਦੇ ਉੱਤੇ ਚੜ੍ਹਨਾ ਹੈ ਇਹ ਹੱਥ ਕੰਮ ਨਹੀਂ ਦਿੰਦੇ ਗੇ ਉਹ ਰੂਹਾਨੀ ਹੱਥ ਸਤਿਗੁਰੂ ਦਿਆ ਕਰਕੇ ਆਪਣੀ ਉਹ ਦਿੰਦਾ ਹੈ। ਇਸ ਵਾਸਤੇ ਆਪ ਕਹਿੰਦੇ ਅੱਖਾਂ ਬਾਝੋਂ ਵੇਖਣਾ ਬਿਨ ਹੱਥਾਂ ਕਰਨਾ ਜੀਭਾਂ ਬਾਝੋਂ ਬੋਲਣਾ ਇਉਂ ਜੀਵਤ ਮਰਨਾ। ਜਦੋਂ ਅਸੀਂ ਫੈਲੇ ਖਿਆਲ ਨੂੰ ਆਪਦੇ ਨੂੰ ਸਿਮਰਨ ਦੇ ਜਿਹੜੀ ਅੱਖਾਂ ਪਿੱਛੇ ਲਿਆਉਂਦੇ ਹੈ ਜਦੋਂ ਮੌਤ ਹੁੰਦੀ ਹੈ ਕੀ ਹੁੰਦਾ ਹੈ ਪਹਿਲਾਂ ਹੱਥ ਸਾਡੇ ਪੈਰ ਸੁਣ ਹੁੰਦੇ ਹੈ ਇਸੇ ਤਰ੍ਹਾਂ ਗੋਡੇ ਲੱਤਾਂ ਧੜ ਜਦੋਂ ਅਸੀਂ ਇਸ ਜਗ੍ਹਾ ਪਹੁੰਚਦੇ ਹਾਂ ਆਤਮਾ ਸਰੀਰ ਨੂੰ ਛੱਡ ਕੇ ਇੱਕ ਪਾਸੇ ਹੋ ਜਾਂਦੀ ਹੈ ਉਹ ਦੁਬਾਰਾ ਸਰੀਰ ਦੇ ਅੰਦਰ ਪ੍ਰਵੇਸ਼ ਨਹੀਂ ਕਰਦੀ ਅਸੀਂ ਕਹਿੰਦੇ ਮਰ ਗਿਆ ਹੈ। ਜਿਉਂਦੇ ਮਰਨ ਦੇ ਲਈ ਇਸੇ ਤਰ੍ਹਾਂ ਹੀ ਕਿਰਿਆ ਹੁੰਦੀ ਹੈ ਸਾਡੀ ਆਤਮਾ ਜਿਹੜੀ ਹੈ ਉਹ ਪੈਰਾਂ ਦੇ ਤਲਿਆਂ ਚੋਂ ਉੱਪਰ ਨੂੰ ਆਉਂਦੀ ਹੈ ਜਾਂ ਸਾਡੇ
शुरू शुरू दे विच की हुंदा है जिवें चीटियां कटदियां हन, हौली हौली साडे गिटे कुलाइयां बाकी धड़दा हिस्सा जिहड़ा है उस नूं होना शुरू हो जांदा है। जदों असीं अखां दे पिछे आ जांदे हां, शब्द दे नाल जुड़ जांदे हां, सानूं होश हुंदी है। दुनिया भी भुल जाने, अंदर पूरी होश हुंदी है। और जब अभ्यासी एक दो दफा यह अभ्यास करता है उहदे विच उहनूं महारत हो जाती है, फिर जब चाहे क्रिया कर सकता है, उहनूं बैठण की भी लोड़ नहीं पैंदी। कबीर साहब ने कहा सी, आंख ना मूंदू कान ना रूंदू काया कश न धारूं, खुले नैण वा हस हस देखो सुंदर रूप निहारू। जिसनों पलटू साहब कहते हैं, भजन तेल की तार साधना अदका साधी, जिवें तेल की तार नहीं टुटती, इस तरह शब्द की जो आवाज है डोरी है वह टुटती नहीं। तो आप प्यार ना कहते हैं, सही नाम पाया सतगुर से, बहुत सही नाम है जिहड़ा ना लिखण पढ़ने विच आउंदा है। पलटू साहिब कहिंदे, जे कोई चाहे नाम तो नाम अनाम है, पढ़ने लिखण में ना है ने अक्षर काम है, पर रूप कहो अनरूप पवन अनरेखते, हारे गैब दृष्टि से संत नाम वो पेखते। जिहड़ा अनुभव खुल जाता है, अनुभव का मतलब जाति तजर्बा हो जाता है, अखां नाल देख लैंदा है। जी सही नाम पाया सतगुर से, बिन सतगुरु सब जीव बही, जीव पड़े चौरासी पर मिलिया। खोज नहीं कीती, गुरु ना मिलिया तो नाम ना मिलिया, नाम ना मिलिया तो असी परमात्मा दे दरबार ना पहुंचे। जो परमात्मा ने इंसानी जामा सानू अपनी दया मेहर करके अमोलक दिता सीगा सिर्फ आपदी भगती वास्ते, तो आप प्यार ना कहंदे है कि वह असी जिवें कुत्ते बिल्ले पेट भर के चले जाते हैं, असी चले जाने हैं। सानू पता है कि जिहड़ी नींद है वह डंगरां नूं भी जानवरां नूं भी आउंदी है, बच्चे पशु पंछियां दे भी है। अगर इंसान बन के बच्चे पैदा कर ले कोई ज्यादा असी ना जामे तो तरक्की नहीं करते होंगे, उन्हें भी कोई शांति नहीं होंगी गी। इस वास्ते आप प्यार ना कहते हैं, परमात्मा का ने जो इंसान का जामा दिता सिर्फ आपकी भगती वास्ते। आप कहते लख चौरासी जोन सवाई, मानस को प्रभु दी वडियाई, इस पौड़े ते जो नर चूके सो आए जाए दुख पाएगा। लख चौरासी जुआ जून भुगतन तो बाद इंसान के जामे की वारी आई। इन विशिया बकारा च शराबा कबाबा लग के मान वडियाई लग के असि खो जाने हैं। मान वडियाई किस तरह खो जाने हैं, जो साडा लोग सिरां ते चक के जलूस कढ़दे है, गलां विच हार पाउंदे है, मन फुलिया नहीं समाउंदा कि शायद मेरे विच कोई है गुण, जिवें लोग मेरी इस तरह इज्जत करदे रहणगे। तजर्बा दसदा है दुनिया चढ़दे सूरज नूं सलाम करदी है, जब उही नेते उही लीडर कुर्सी तो नीचे आ जांदे विचारे, फिर असीं उहनां नाल सलाम की करनी सी, अखबारां दे अंदर उहनां दी भंडी करनी शुरू करदे हैं, उहनां दे सिरां विच सोह तक पा दिंदे हैं, दूसरी पार्टी का जोर पै जांदा है, रातों रात प्यारे हो तख्ती पलट जांदे हैं, फांसियां के तख्तियां के उत्ते चाढ़ देने हैं।
ਜਿਸ ਹਕੂਮਤ ਦੇ ਵਿੱਚੋਂ ਅਸੀਂ ਮਾਨਵਡੇ ਦੇ ਵਿੱਚੋਂ ਸੁੱਖ ਢੂੰਢਣਾ ਚਾਹੁੰਦੇ ਸੀ, ਉਹ ਵੀ ਇੱਕ ਸੂਲਾਂ ਦੀ ਛੇਜ ਹੋ ਕੇ ਚਿੰਬੜ ਜਾਂਦੀ ਹੈ। ਇਸ ਵਾਸਤੇ ਆ ਪਿਆਰ ਨਾਲ ਕਹਿੰਦੇ ਹੈ ਕਿ ਪਰਮਾਤਮਾ ਨੇ ਜੋ ਇਨਸਾਨ ਦਾ ਜਾਮਾ ਦਿੱਤਾ ਸੀ ਉਹ ਅਸੀਂ ਮਾਨਵਡੇਈਆਂ ਦੇ ਵਿੱਚ ਖਾਣ ਪਾਣ ਦੇ ਵਿੱਚ ਖੋ ਕੇ ਚਲੇ ਜਾਂਦੇ ਹਾਂ। ਜਦ ਮੌਤ ਆਉਂਦੀ ਹੈ ਉਦੋਂ ਅੱਖ ਖੁੱਲਦੀ ਹੈ, ਉਦੋਂ ਪਤਾ ਲੱਗਦਾ ਹੈ ਕਿ ਉਹ ਆ ਕੀ ਹੋਇਆ। ਸੋ ਪਿਆਰੇ ਸਵਾਮੀ ਜੀ ਮਹਾਰਾਜ ਸਾਨੂੰ ਪਿਆਰ ਨਾਲ ਕਹਿੰਦੇ ਹੈ ਕਿ ਪਰਮਾਤਮਾ ਨੇ ਇਨਸਾਨ ਦਾ ਜਾਮਾ ਉਹਦੀ ਭਗਤੀ ਵਾਸਤੇ ਦਿੱਤਾ ਹੈ। ਅਗਰ ਅਸੀਂ ਇਨਸਾਨ ਦਾ ਜਾਮਾ ਪਾ ਕੇ ਭਗਤੀ ਨਹੀਂ ਕਰਦੇ, ਵਿਸ਼ੇ ਬਕਾਰਾਂ ਸ਼ਰਾਬਾਂ ਕੁਬਾਬਾਂ ਵਿੱਚ ਲੱਗੇ ਹੈ, ਤਾਂ ਅਸੀਂ 84 ਵਿੱਚ ਚਲੇ ਜਾਂਦੇ ਹਾਂ। 84 ਦੀ ਅਗਰ ਆਪਾਂ ਗਿਣਤੀ ਕਰਕੇ ਦੇਖੀਏ, ਅਗਰ 10-10 ਸਾਲ ਵੀ ਆਪਾਂ ਇੱਕ ਜਾਮੇ ਦਾ ਲਾਈਏ, ਇੱਕ ਜੂਨ ਦਾ ਲਾਈਏ, ਤਾਂ ਪਿਆਰੇ ਕਰੋੜਾਂ ਸਾਲਾਂ ਤੋਂ ਵੀ ਜ਼ਿਆਦਾ ਹੋ ਸਕਦੇ ਹੈ, ਜਿਹਦਾ ਸ਼ੁਮਾਰ ਤੱਕ ਵੀ ਨਹੀਂ ਆ ਸਕਦਾ ਗਾ। ਲੇਕਿਨ ਸੱਪਾਂ ਦੀਆਂ ਜੂਨਾਂ ਬੜੀਆਂ ਲੰਬੀਆਂ ਹਨ ਔਰ ਦਰਖਤਾਂ ਦੀਆਂ ਉਮਰਾਂ ਬੜੀਆਂ ਲੰਬੀਆਂ ਹੁੰਦੀਆਂ ਹਨ, ਕਾਵਾਂ ਦੀਆਂ ਉਮਰਾਂ ਬੜੀਆਂ ਲੰਬੀਆਂ ਹੁੰਦੀਆਂ ਹਨ। ਇਹ ਤਾਂ ਇੱਕ ਔਸਤਨ ਵੀ ਆਪਾਂ 10 ਸਾਲ ਦੇ ਵੀ ਲਾਈਏ ਤਾਂ ਫਿਰ ਵੀ ਕਰੋੜਾਂ ਸਾਲ ਬਣ ਜਾਂਦੇ ਹੈ ਇਨਸਾਨ ਦੇ ਜਾਮੇ ਦੀ ਵਾਰੀ ਆਉਣ ਵਾਸਤੇ। ਤੋ ਇਨਸਾਨ ਦਾ ਜਾਮਾ ਪਰਮਾਤਮਾ ਨੇ ਦਿੱਤਾ ਉਹਦੀ ਭਗਤੀ ਵਾਸਤੇ। ਸਾਨੂੰ ਵੀ ਚਾਹੀਦਾ ਕਿ ਅਸੀਂ ਭਗਤੀ ਕਰੀਏ, ਇਸ ਤੋਂ ਫਾਇਦਾ ਉਠਾਈਏ। ਕੀ ਫਾਇਦਾ ਉਠਾਉਣਾ ਬਈ? ਨਾਮ ਦੀ ਭਗਤੀ। ਜੀ ਜੀਵ ਪੜੇ ਚੌਰਾਸੀ ਪਰਮੀ ਖਾਨ ਪਾਣੀ ਮਦ ਮਾਨ ਲਾਈ ਮਾਨ ਮਨੀ ਕਾ ਰੋਗ ਪਸਰਿਆ ਬਰੇ ਬਨੀ ਜਿਨ ਮਾਰ ਸਹੀ। ਆਪਣਾ ਕਹਿੰਦੇ ਆ ਇਹ ਮਾਨ ਮਨੀ ਦਾ ਇਨਸਾਨ ਨੂੰ ਰੋਗ ਲੱਗਿਆ ਹੋਇਆ ਹੈ। ਜਿੱਥੇ ਵੀ ਜਾਂਦਾ ਹੈ ਉੱਥੇ ਮਾਨ ਹੀ ਮਾਨ ਚਾਹੁੰਦਾ ਹੈ, ਖੁਦ ਕਿਸੇ ਦਾ ਮਾਨ ਕਰਕੇ ਖੁਸ਼ ਨਹੀਂ, ਆਪ ਸਾਰਾ ਦਿਨ ਮਾਨ ਹੀ ਮਾਨ ਚਾਹੁੰਦਾ ਹੈ। ਸੋ ਆਪ ਅੱਛੀ ਤਰ੍ਹਾਂ ਪਿਆਰ ਨਾਲ ਦੱਸਦੇ ਹੈ ਕਿ ਅਸੀਂ ਅਗਰ ਸੰਤ ਮਤ ਦੇ ਵਿੱਚ ਵੀ ਆਉਂਦੇ ਹਾਂ, ਭਗਤੀ ਕਰਨ ਵੀ ਆਉਂਦੇ ਹਾਂ, ਤਾਂ ਕਾਲ ਬੜੀ ਇੱਕ ਚਲਾਕੀ ਸਾਡੇ ਨਾਲ ਆਮ ਸਸੰਗੀਆਂ ਨਾਲ ਖੇਡਦਾ ਹੈ। ਉਹ ਜਾਤੀ ਤਜਰਬਾ ਹੈ, ਉਹ 2-4 ਆਦਮੀਆਂ ਨੂੰ ਵਿੱਚੋਂ ਸੰਗਤ ਦੇ ਖੜੇ ਕਰ ਦਿੰਦਾ ਹੈ ਮਾਨ ਦੇਣ ਵਾਸਤੇ। ਇਤਨਾ ਮਾਨ ਸਾਡਾ ਪ੍ਰੇਮੀ ਲੱਗ ਜਾਂਦੇ ਆ ਕਰਨ, ਹੁਣ ਸਾਡੀ ਇਤਨੀ ਕਮਾਈ ਨਹੀਂ ਹੁੰਦੀ ਗੀ ਕਿ ਜਿਹੜੇ ਅਸੀਂ ਉਸ ਮਾਨ ਨੂੰ ਬਰਦਾਸ਼ਤ ਕਰ ਲਈਏ ਜਾਂ ਗੁਰੂ ਨੂੰ ਆਪਦਾ ਮਾਨ ਦੇ ਦਈਏ ਵੀ ਅਸੀਂ ਤਾਂ ਕੁਛ ਹੀ ਨਹੀਂ, ਉਹ ਗੁਰੂ ਹੈ। ਇਸ ਵਾਸਤੇ ਪਿਆਰ ਨਾਲ ਕਹਿੰਦੇ ਅਸੀਂ ਉਸ ਪਾਸੇ ਕੀ ਕਰਦੇ ਹਾਂ, ਭਗਤੀ ਕਰਨਾ ਹੀ ਹਟ ਜਾਂਦੇ ਹਾਂ। ਅਸੀਂ ਕਹਿੰਦੇ ਹਾਂ ਜੇ ਅਸੀਂ ਚੌਂਕੜੀ ਮਾਰ ਕੇ ਇਹਨਾਂ ਦੇ ਵਿੱਚ ਬੈਠ ਗਏ ਤੇ ਸਾਨੂੰ ਇਹ ਕਹਿਣਗੇ ਹੈ ਇਹ ਭਗਤੀ ਕਰਦਾ ਹੈ, ਭਗਤੀ ਛੱਡ ਜਾਂਦੇ ਹਾਂ। ਮੈਂ ਦੇਖਿਆ ਬਹੁਤ ਸਾਰੇ ਸਸੰਗੀ ਅਗਰ ਥੋੜਾ ਬਹੁਤ ਚਾਰ ਪ੍ਰੇਮੀਆਂ ਦਾ ਮਾਨ ਕਰਦੇ ਹੈ ਉਹ ਧਰਤੀ ਤੇ ਪੈਰ ਨਹੀਂ ਲਾਉਂਦਾ ਗਾ। ਇੱਥੋਂ ਤੱਕ ਵੀ ਕਾਲ ਐਸੇ ਲੋਕਾਂ ਨਾਲ ਕਰ ਦਿੰਦਾ ਹੈ ਕਿ ਜਦੋਂ ਬਾਬਾ ਜੀ ਆਏ ਉਦੋਂ ਸਾਥ ਤੁਸੀਂ ਵੀ ਸੀਗੇ, ਫਿਰ ਉਹ ਹੋਰਾਂ ਦਸਾਂ ਕੋਈ ਨਿਵੇਸ਼ ਲਾਉਂਦਾ ਹੈ। ਇਸ ਤਰ੍ਹਾਂ ਫਲਾਣੀ ਨੇ ਦੱਸਿਆ ਉਹ ਪਿਆਰੋ ਇਹ ਕਾਲ ਦਾ ਇੱਕ ਤਰੀਕਾ ਹੈ। ਗੁਰੂ ਨਾਨਕ ਕਹਿੰਦੇ ਜਿਨ ਪਾਇਆ ਤੇ ਨਹੀਂ ਛਪਾਇਆ, ਸੋ ਕਾਲ ਦਾ ਤਰੀਕਾ ਹੈ ਮਾਨ ਦੇਣ ਦਾ। ਜਿਹੜਾ ਹੋਰ ਕਿਸੇ ਤਰੀਕੇ ਨਾਲ ਠੀਕ ਨਾ ਆਵੇ ਉਹਨੂੰ ਮਾਨ ਦੇ ਕੇ ਉਸ ਦੇਖ ਲੈਂਦਾ ਹੈ। ਸਾਨੂੰ ਬਚਣਾ ਚਾਹੀਦਾ ਹੈ, ਬਚਣ ਦਾ ਇੱਕੋ ਹੀ ਤਰੀਕਾ ਹੈ ਗੁਰੂ ਦੀ ਸ਼ਰਨ, ਨਾਮ ਦੀ ਕਮਾਈ। ਬਗੈਰ ਕਮਾਈ ਤੋਂ ਅਸੀਂ ਖੇਤੀ ਚ ਵੀ ਕਾਮਯਾਬ ਨਹੀਂ ਹੁੰਦੇ ਗੇ, ਪੜ੍ਹਾਈ ਚ ਕਾਮਯਾਬ ਨਹੀਂ ਹੁੰਦੇ ਗੇ, ਮਿਹਨਤ ਬਗੈਰ, ਤਕਲੀਫ ਬਗੈਰ, ਲੜਕੀਆਂ ਬੱਚੇ ਨੂੰ ਜਨਮ ਨਹੀਂ ਦੇ ਸਕਦੀਆਂ।
कि परमात्मा की भगती ऐसी है जिहड़ी मेहनत नहीं मंगती। बई बहुत सारे प्रेमी नाम लै लेंदे है, अच्छा भाई सतगुरु की मौज हुई तो करा लेगा, या अजे मौज नहीं हुई या अजे वक्त नहीं आया। की है यह एक काल का धोखा है। असि मेहनत तो चोर बनते हैं। संत महात्मा सानू कहते हैं कि बगैर कमाई तो सानू असी किसी काम च कामयाब नहीं होंगे, परमार्थ च की होना है। एक दफा की गल है, महाराज कृपाल दे सत्संग दे अंदर असी प्रेमी बैठे सीगे, तो महाराज जी कहने लगे भाई संत सतगुरु बड़े दया लेके आंदे है, दया करदे है, थोड़ी बहुती तुसी भावें 5 मिनट बैठो फिर भी थोड़ी हाई लग जाती है। उदो तो सारी संगत ने सिर नवा भी बड़ी रायत है। जो उन्होंने करड़े लफ्जां च कहना भाई लाहौर दे विच गंगू पहलवान क्यों मशहूर होया, क्यों सारी सारी रात जाग के मेहनत करता हुंदा सीगा, तो थानू मेहनत बगैर किवें कामयाब होंगे। उदो सब ने चुप होना, फिर नहीं सिर नवाना किसी ने। सो यह है स्वामी जी महाराज की बाणी। आप प्यार ना कहते हैं मान मनी का रोग पसरिया बड़े बने दिन मन, आप कहते मान मनी का रोग लग्या होया है जो बड़ा बन रहा है। उही गिर जाता है। गुरु नानक साहब कहने सिमल रुख सरह रात दीर्घात मुच ऊ जे आए आस कर जाए निराशे कित, फल फिके फुल बक बके कम न आवे पत, मिठत नीवी नानका ते गुण चंगियां तत। तो आप कहते धर तराजू तोलिया निवस गौरा होए, जो तकड़ी का पालड़ा न्यौंदा है वह पारा है। संत महात्मा मालिक दे प्यारे उह सानू निम्रता सिखाउण वास्ते आउंदे है कि प्यारे सुरत शब्द दे विच तां ही जाके जजब होएगी जे तुसी निम्रता दा शिंगार है धारण कर लिया। तां शेख ब्रीज साहब कहिंदे है एक अच्छी लड़की दी मिसाल दे के कहिंदे है, वो लड़की पुछदी है कि भैणे पति नूं वस करना किस तरह वस आएगा। वो कहने लगी निवन सो अखर खवन गुण जेबा मणिया मंत, तेतरे भैने वेस कर ता बस आवी कंत। वो कंत साडा परमात्मा कदों वस विच आउंदा है कि उहनूं निम्रता प्यारी है। निवन सो अखर खवन गुण जेबा मणिया मंत, साडी जबान दे उत्ते वो मंत्र जो संतां ने सानू शब्द का दिता है, सिमर दिता है, जेबा मणिया मंत, वह जिन्ना भी असं सिमरन करते हैं वह साडा खजाने दे विच जमा हुंदा है। इह तरह भैणे वेस कर तां बस आवी कंत। अगर असी सिमरन करते हैं अखां दे पिछे वो मनमोहनी मूर्त नूं असी वसाई बैठे हैं, परछावे की तरह नाल ही फिरदे हैं, तो आप कहते कि वह तेरे वस में आ जाएगा। वस आया फिर छोड़ ना जाइए, गुरु नानक दे रीत पली भगवंता है। जो एक बारी हिम्मत करके अंदर प्रगट करता है यह रीत है, फिर छड़ना नहीं। जी मान मनी का रोग पसरिया बड़े बने जिन मार सही, छोटा रहे चित से अंतर शब्द मही तब सुरे
छोटा रहे। अगर कोई मान वड्याई दिंदा है तो आखी ये सतगुरु की दया है, मैं तो ये काबिल नहीं सी। ये जरूरी नहीं किसी जवान ने लोगों को सुनाना है, आप दे अंदर ही है कि हे गुरु मैं काबिल नहीं सी, तेरी दया है, ये तू ही कर रहा है, मेरा मान ही तेरा है जी। छोटा रहे चेत से अंतर, शब्द मांगे तब सुरत गई, शब्द बिना सारा जग अंधा, बिन सत गुरु सब परम मई। स्वामी जी महाराज कहते हैं केड़ी कौम का नाम लईए, केड़े मुल्क का नाम लईए, सारा ही जग सारा संसार कायनात जिहड़ी है बगैर शब्द नाम तो अंधी है। अंधे क्यों आसी? कि परमात्मा ने साडे अंदर बेशुमार प्रकाश रख्या होया है, असी उसनू देख नहीं पा रहे। उन्हें अपने शब्द की आवाज रखी हुई है, असी उन्हें सुन नहीं पा रहे। गुरु नानक कहते हैं माया धारी है तन्ना बोला, शब्द ना सुने पर रोल कचोला। असी इन्हें भी है वो प्रकाश को देखते, सी बोले भी हैं उस आवाज को नहीं सुन रहे। माया के पदार्थों के अंदर दिन रात ही असी भटकते फिरते हैं। तो आप कह लगे कि ना दसीए भी कि आता है, सारा संसार ही सिर्फ ओह ही आदमी उच्चे भागा वाले जो गुरु की शरण में आते हैं, वो प्रकाश में देखते हैं, उस आवाज में सुनते हैं जी। शब्द बिना सारा जग अंधा, बिन सत गुरु सब परम मई। शब्द भेद और शब्द कमाई, जिन जिन कीनी सार कौम का सवाल नहीं, औरत या मर्द का सवाल नहीं प्यारे, छोटी या बड़ी उम्र का भी सवाल नहीं था। जिसने भी पूरे सतगुरु तो शब्द नाम लेके कमाई की है, अपनी सुरत नौ द्वारा च कढ के अखा पिछे शब्द ना जोड़ लिया है, वो खुद सच्चाई को अखा ना देख रहा हुंदा है, उत्थे शक की गुंजाइश नहीं हुंदी गी जी। शब्द पेदी और शब्द कमाई, जिन जिन कीनी सार लई। शब्द रता सत गुरु पहचानो, हम ये असी थानू पूरा ठोक बजा के दसते हैं कि केड़ा गुरु मुक्ति दाता है जो शब्द स्वरूपी शब्द व्यासी है, जिसने शब्द को प्रगट कर लिया है। यही महात्मा का सबनों बड़ी पहचान है। बेशक वो हिंदुओं के विच है या सिखां विच है या ईसाइयों विच है, ये ना ख्याल करो कि वो जाति का असी पंडित हैं, ये मुसलमाना दे जामे च है, नहीं प्यारे हो असी ता उस तो इलम ही लेना है। आपां कदे स्कूलां कालजां दे अंदर ये इतराज कीता है कि मैं सिख हैं, मैं ईसाई कोलों नहीं पढ़दा गा, या ये मुसलमान है मैं ब्राह्मण है इस तो नहीं पढ़दा गा। मैं खुद आम तौर से जब किसी गुरमेल ना बात करता हूं, मैं अपने उस्ताद की वो मुसलमान सीगा दसदा हूं मैं कि वो लाले खां कि क्रेडिट का
ਚੰਗਾ ਉਸਤਾਦ ਸੀਗਾ। ਤੋ ਮੇਰਾ ਕਹਿਣ ਦਾ ਭਾਵ ਇਤਨਾ ਹੀ ਹੈ ਕਿ ਅਸੀਂ ਸਕੂਲਾਂ ਕਾਲਜਾਂ ਜਾ ਕੇ ਕਦੇ ਉਤਰਾਜ ਨਹੀਂ ਕਰਦੇ, ਤੋ ਪਰਮਾਰਥ ਦੇ ਵਿੱਚ ਆ ਕੇ ਵੀ ਸਾਨੂੰ ਇਸ ਵਹਿਮ ਵਿੱਚ ਨਹੀਂ ਫਸਣਾ ਚਾਹੀਦਾ ਗਾ, ਇਸ ਭਰਮ ਚ ਨਹੀਂ ਪੈਣਾ ਚਾਹੀਦਾ ਗਾ। ਸੋ ਮਹਾਕਬੀਰ ਸਾਹਿਬ ਕਹਿੰਦੇ ਹੈ ਕਿ ਜਾਤ ਨਾ ਪੁੱਛੋ ਸਾਧ ਕੀ, ਪੁੱਛ ਲੀਜੀਏ ਗਿਆਨ, ਮੁੱਲ ਕਰੋ ਤਲਵਾਰ ਦਾ ਤੇ ਪੜਾ ਰਹਿਣ ਦੋ ਮਿਆਨ। ਪਿਆਰਿਓ, ਜਿਸਮ ਜਿਹੜਾ ਹੈ ਇਹ ਮਿਆਨ ਹੈ, ਅਸਲੀ ਚੀਜ਼ ਕਿਹੜੀ ਹੈ? ਜਿਹੜਾ ਉਸਨੇ ਸ਼ਬਦ ਨੂੰ ਪ੍ਰਗਟ ਕਰ ਲਿਆ ਹੈ, ਨਾਮ ਨੂੰ ਪ੍ਰਗਟ ਕਰਕੇ ਨਾਮ ਰੂਪ ਹੋ ਗਿਆ ਹੈ। ਮੀਰਾ ਬਾਈ ਰਾਜਪੂਤ ਪੁਰਾਣੇ ਵਿੱਚ ਪੈਦਾ ਹੋਈ ਔਰ ਗੁਰੂ ਜਾ ਕੇ ਰਵਿਦਾਸ ਚਮਾਰ ਨੂੰ ਧਾਰਨ ਕੀਤਾ। ਇਸੇ ਤਰ੍ਹਾਂ ਰਾਜਪੂਤ ਰਾਜੇ ਸਨ ਵੀਰ ਸਿੰਘ, ਬਘੇਲ ਸਿੰਘ ਤੋਂ ਕਬੀਰ ਸਾਹਿਬ ਤੋਂ ਜਾ ਕੇ ਸਿੱਖਿਆ ਪ੍ਰਾਪਤ ਕੀਤੀ, ਗੁਰੂ ਧਾਰਨ ਕੀਤਾ। ਰਵਿਦਾਸ ਦਾ ਚੇਲਾ ਰਾਜਾ ਪੀਪਾ ਖੱਤਰੀ ਸੀ। ਸੋ ਸੰਤ ਮਹਾਤਮਾ ਸਾਨੂੰ ਦੱਸਦੇ ਹੈ ਕਿ ਮਹਾਤਮਾ ਦੀ ਪਛਾਣ ਇੱਕੋ ਹੀ ਹੈ ਕਿ ਉਹ ਸ਼ਬਦ ਨਾਮ ਦੀ ਕਮਾਈ ਕਰਦਾ ਹੈ ਜਾਂ ਉਹ ਸ਼ਬਦ ਨਾਲ ਜੋੜਨ ਦਾ ਸਮਰੱਥਾ ਰੱਖਦਾ ਹੈ। ਜੀ ਸ਼ਬਦ ਰਤਾਂ ਸਤ ਗੁਰੂ ਪਹਿਚਾਨੋ, ਹਮ ਇਹ ਪੂਰਾ ਪਤਾ ਦਈ, ਖੋਲੋ ਆਂਖ ਨਿਕਟ ਹੀ ਦੇਖਾ, ਅਬ ਕਿਆ ਖੋਲੂੰ ਖੋਲ ਕਹੀ। ਸਵਾਮੀ ਜੀ ਮਹਾਰਾਜ ਕਹਿੰਦੇ ਮੈਂ ਜੋ ਕੁਛ ਤੁਹਾਨੂੰ ਦੱਸ ਰਿਹਾ ਹੈ ਕਿ ਕਿਹੜੀ ਚੀਜ਼ ਦੁਰਲੱਭ ਹੈ, ਗੁਰੂ ਦਾ ਮਿਲਣਾ, ਗੁਰੂ ਦੀ ਖੋਜ। ਤੋ ਆਪ ਕਹਿਣ ਲੱਗੇ ਗੁਰੂ ਬਗੈਰ ਨਾਮ ਨਹੀਂ ਮਿਲਦਾ ਗਾ, ਨਾਮ ਮਿਲ ਗਿਆ ਕੁਮਾਰੀ ਕੀਤੀ। ਤੋ ਆਪ ਕਹਿਣ ਲੱਗੇ ਜਿਸਦੀ ਸਾਨੂੰ ਖੋਜ ਸੀ ਉਹ ਬਾਹਰ ਕਿਸੇ ਗ੍ਰੰਥ ਚ ਨਹੀਂ, ਕਿਸੇ ਪੋਥੀ ਚ ਨਹੀਂ, ਕਿਸੇ ਬੜੇ ਸਾਰੇ ਉਹ ਮੰਦਰ ਚ ਨਹੀਂ। ਖੋਲੋ ਆਖ ਨਿਕਲ ਹੀ ਦੇਖੋ, ਆਪ ਕਿਆ ਖੋਲੋ ਖੋਲ ਕਹੀ, ਇਹਦੇ ਬਾਅਦ ਉਹ ਕਹਿੰਦੇ ਮੈਂ ਕੀ ਕਵਾਂ ਖੋਲ ਕੇ, ਤੁਸੀਂ ਖੁਦ ਆਪਣੀਆਂ ਅੱਖਾਂ ਨਾਲ ਦੇਖ ਲਓ। ਉਹ ਪਰਮਾਤਮਾ 24 ਘੰਟੇ ਤੁਹਾਡੇ ਅੰਦਰ ਹੈ, ਤੁਹਾਡੀ ਇੰਤਜ਼ਾਰ ਦੇ ਵਿੱਚ ਹੈ। ਗੁਰੂ ਨਾਨਕ ਕਹਿੰਦੇ ਸਰੀਰੋਂ ਭਾਲਣ ਕੋ ਬਾਹਰ ਜਾਏ, ਨਾਮ ਨਾ ਰਹੇ ਬਹੁਤ ਵਿਗਾਰ ਦੁੱਖ ਪਾਏ। ਜੋ ਸਰੀਰ ਤੋਂ ਬਾਹਰ ਉਹ ਪਰਮਾਤਮਾ ਨੂੰ ਖੋਜਦੇ ਹੈ, ਉਹ ਵਿਗਾਰੀਆਂ ਦੀ ਤਰ੍ਹਾਂ ਆਪਣਾ ਵਕਤ ਹੈ ਜਿਹੜਾ ਖਰਾਬ ਕਰ ਰਹੇ ਹੈ। ਜੀ ਖੋਲੋ ਆਂਖ ਨਿਕਟ ਹੀ ਦੇਖੋ, ਅਬ ਕਿਆ ਖੋਲੂੰ ਖੋਲ ਕਹੀ, ਆਗੇ ਪਾਗਨ ਤੁਮਾਰਾ ਪਿਆਰੀ, ਨੈ ਪਰਖੋ ਤੋ ਜੂਨ ਰਹੀ। ਸਵਾਮੀ ਜੀ ਮਹਾਰਾਜ ਕਹਿੰਦੇ ਹੈ ਕਿ ਅੱਗੇ ਤੇਰਾ ਪਾਗ ਹੈ। ਸੰਤਾਂ ਮਹਾਤਮਾ ਨੇ ਗ੍ਰੰਥਾਂ ਪੋਥੀਆਂ ਦੇ ਅੰਦਰ ਕੋਈ ਲਿਖਣ ਦੀ ਕਸਰ ਨਹੀਂ ਛੱਡੀ ਕਿ ਗੁਰੂ ਬਗੈਰ ਨਾਮ ਨਹੀਂ ਮਿਲਦਾ, ਨਾਮ ਤੋਂ ਬਗੈਰ ਮੁਕਤੀ ਨਹੀਂ, ਸਤਸੰਗ ਤੋਂ ਬਗੈਰ ਸਾਨੂੰ ਸਾਡੀਆਂ ਗਲਤੀਆਂ ਦਾ ਨਹੀਂ ਪਤਾ ਲੱਗਦਾ, ਸਾਨੂੰ ਸੋਝ ਹੀ ਨਹੀਂ ਆਉਂਦੀ। ਗਈ ਆਗੇ ਪਾਗ ਤੁਮਾਰਾ ਪਿਆਰੀ, ਪਰਖੋ ਤੋ ਜੂਨ ਰਹੀ, ਕਹਿਣਾ ਥਾ ਸੋ